ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਲੱਗੇ ਹੋਏ ਆ ਖੇਤਾਂ 'ਚ ਰੇਹ ਪਾਉਣ। ਆਹ 5 ਟਰਾਲੀਆਂ ਪੈ ਚੁੱਕੀਆਂ, ਬਾਕੀ ਆ ਰਹੇ ਲੈ ਕੇ ਬੰਦੇ। ਉਹ ਖੇਡ ਜਾਣਾ ਹਾਂ, 2 ਘੰਟੇ ਮੈਂ ਨਿਬੜ ਜਾਣਾ। ਅੱਛਾ, ਹੋਰ ਚੱਲ ਵਧੀਆ। ਹੋਰ ਕਿਆ, ਬਾਕੀ ਉਹ ਖਣਾ ਦੇਣਾ ਪਿਆ ਆਪਣਾ। ਕੱਲ ਬਾਹ ਖੇ ਨੇ ਖੇਤਾਂ ਨੂੰ। ਹਾਂ, ਬਹੁਤ ਬੀਜੋ, ਬਹੁਤ ਬੀਜ ਦਿੰਦੇ। ਹੋਰ ਕਿਆ, ਹੋਰ ਕਿਆ, ਕੰਮ ਨਿਬੜੂ। ਆ ਗਈ ਇੱਕ ਟਰਾਲੀ ਹੋਰ, ਉਹ ਗਾਂ ਤੇ ਲਾ ਲੈ। ਦਿਖਾਈ ਨੋਟ, ਪਤਾ ਨਹੀਂ ਕਿਹਨੇ ਗੇਟ ਸੀਆ ਭਾਈ। ਚੱਲ ਜੂਗਾ, ਦੇਖ ਲੈ। ਹੈਂ, ਚਲਾ ਦਈਏ। ਚਲਾ ਦੇ ਯਾਰ ਭਾਈ। ਹੈਂ, 50 ਦੇ ਦੇ। ਉਹ 50 ਦੇ ਦੇ, 50 ਦੇ ਦੇ ਮੈਂ ਕੇ ਭਾਈ। ਨਹੀਂ, ਨਕਲੀ ਨੋਟ ਆ। ਹਾ, ਉਹ ਨਕਲੀ ਆ। 50 ਤੇ ਦੇ ਦੇ। 50 ਕਿੱਥੇ ਦੇ ਦੇ, ਮੈਂ ਨਕਲੀ ਨੋਟ ਹੈ। ਹੁਣ ਹੀ ਮਿਲਿਆ ਚੀਜ਼ ਸਾਡੇ ਉੱਪਰ ਦੇ, ਨਕਲੀ ਹੈ। ਨਿਆਣੇ ਨਿਆਣੇ ਨਾਲ ਸਿੱਟ ਥੱਲੇ ਫੜ। ਮੈਂ ਵੀ ਕਹਾਂ ਵੀ ਹੈ, ਫੇਰ ਤਾਂ ਬੇਕਾਰ ਹੈ। ਆਹ ਬੇਕਾਰ ਹੈ, ਇਹਦਾ ਉਹਨੂੰ ਚੱਕਿਆ। ਹੋਰ, ਨਕਲੀ ਨੋਟ ਹੈ, ਪਾ ਕੇ ਰੱਖ ਕਿਸੇ ਮੈਂ ਕੰਮ ਆਊ ਤੇਰੇ। ਤੂੰ ਖਿੱਚਦਾ ਲਓ ਜੀ, ਟਰਾਲੀਆਂ ਵਾਲਾ ਕੰਮ ਗਿਆ ਨਿਬੜ, ਬਸ ਆ ਰਹਿ ਗਿਆ ਖੰਡਾਉਣਾ ਇਹਨੂੰ। ਇਹ ਵੀ ਖੰਡਾ ਦੇਣਾ ਹੁਣ JCB ਨੇ।
ਮਸ਼ੀਨ ਨੂੰ ਗੇਰ ਦੀ ਆਹ ਕਿੱਟ ਦੂੰਗੇ ਆਪਣਾ ਸਾਰਾ ਪੈ ਗਿਆ ਸੀ ਦੁਪਹਿਰੇ, ਹੁਣ ਬਸ ਕਰਾਹ ਮਾਰਨਾ ਆਪਾਂ ਨੇ ਇਹਦੇ ਤੇ ਵਿਛਾਉਣਾ ਸਾਰਾ ਆਹ ਕਰਾਹ ਆ ਜਾਵੇ ਆਪਣਾ ਬਸ ਫਿਰ ਵਿਛਾਉਂਦੇ ਆਪਾਂ ਆਹ ਸਾਰਾ ਰੇ ਤੇ ਦੇਖਦੇ ਕੱਲ੍ਹ ਕੁੱਲ ਨੂੰ ਪਾਉਂਦੇ ਹਾਂ ਇਹਨੂੰ ਜੀਰੀ ਦੀ ਪੌਧ ਵੀ ਲਾਉਣੀ ਆਪਾਂ ਨੇ ਜੀਰੀ ਵਾਸਤੇ ਖੜਾ ਦੇਣਾ ਹਾਂ ਬਾਉਂਗੇ ਦੇਖਦੇ ਫਿਰ ਕੱਲ੍ਹ ਕੁੱਲ ਨੂੰ ਬਾਉਂਗੇ ਹੁਣ ਟਾਈਮ ਨਹੀਂ ਹੈ ਇੰਨਾ ਟਾਈਮ ਨਹੀਂ ਹੈ ਖੰਡਾ ਦੇਣਾ ਬਸ ਬਾਹ ਫੇਰ ਦਊਂਗੇ ਪੌਦੇ ਵਾਸਤੇ ਵੀ ਤਿਆਰ ਕਰਨਾ ਉੱਥੇ ਕਿਆਰੀ ਜੀ ਇੱਕ ਲਓ ਜੀ ਹੋ ਗਿਆ ਕੰਮ ਸ਼ੁਰੂ ਇੱਧਰ ਆ ਜਾਓ ਕਰਾਲਾ ਕੰਮ ਆਪਣਾ ਹੋ ਗਿਆ ਖਤਮ ਕੱਲ ਨੂੰ ਇੱਥੇ ਮਾਰੂੰਗੇ ਸੁਆਗਾ ਸੁਆਗਾ ਮਾਰ ਕੇ ਇਹਨੂੰ ਪਾਉਂਗੇ ਤੇ ਚਲੋ ਹੁਣ ਕਰਾਹ ਆਪਾਂ ਆਈਏ ਕੱਢ ਕੇ ਹਾਂਜੀ ਮਿੱਤਰ ਤੇ ਕੱਲ ਆਪਾਂ ਰੇ ਵਿਛਾਤਾ ਸੀ ਰੇ ਵਿਛਾ ਕੇ ਆਪਾਂ ਖੇਤ ਖੂਤ ਵਾਹਤੇ ਤੇ ਟਰੈਕਟਰ ਆਪਣਾ ਬਹੁਤ ਲਿਬੜਿਆ ਵਾ ਅੱਜ ਆਪਾਂ ਟਰੈਕਟਰ ਤੋਂ ਆ ਕੇ ਲਿਆਉਂਦੇ ਹਾਂ ਤੇ ਚਲੋ ਫਿਰ ਚੱਲੀਏ ਅਦੂ
ਦੂਆ ਫੋਨ ਕਰਨ ਲੱਗੇ ਕਨੈਕਟ, ਮੈਂ ਤਾਂ ਖਾਣੇ ਨਵੇਂ ਅਤੇ ਦੇਖਦੇ ਹੈ ਚਲੋ। ਸਰਵਿਸ ਸਟੇਸ਼ਨ ਅੱਗੇ ਆ, ਦੋ ਗੱਡੀਆਂ ਤੋਂ ਬਾਅਦ ਆਪਣੇ ਟਰੈਕਟਰ ਦੀ ਵਾਰੀ ਆ ਜਾਏਗੀ, ਤੁਹਾਨੂੰ ਅੱਜ ਦਿਨ 'ਚ ਮੁਕਾ ਦੇਣਾ ਹੈ ਨਾ ਆਪਾਂ। ਲਓ ਜੀ ਆਪਾਂ ਲੱਗੇ ਵੀ ਡੀਜ਼ਲ ਮਰਵਾਉਣ, ਕਿ ਗੋਹੇ ਨਾਲ ਚਰ ਚੁਰ ਲੱਗ ਜਾਂਦੀ ਹੈ। ਹੁਣ ਚਰ ਲੱਗਣ ਦਾ ਖਤਰਾ ਨਹੀਂ ਰਹੂਗਾ। ਲਓ ਜੀ ਟਰੈਕਟਰ ਆਪਣਾ ਹੋ ਗਿਆ ਧੋ, ਚਮਕਾ ਤਾਂ ਪਾਈ ਨੇ ਐਨ, ਗੱਲਬਾਤ ਬਣਾਤੀ ਦੇਖੋ ਤਾਂ ਪੂਰੇ 2 ਘੰਟੇ ਲੱਗੇ ਟਰੈਕਟਰ ਧੋਣ ਨੂੰ। ਬਾਕੀ ਇਸ ਬਲੌਗ ਨੂੰ ਕਰਦੇ ਇੱਥੇ ਹੀ ਅੰਡ, ਜੇ ਵਧੀਆ ਲੱਗਿਆ ਲਾਈਕ ਕਮੈਂਟ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।